ਮੈਨੂੰ ਪੰਚਾਇਤ ਮੈਂਬਰ ਚੁਣਿਆ ਗਿਆ ਆ ਅਤੇ ਜੋ ਵੀ ਸਰਪੰਚ ਸਾਹਿਬ ਦੇ ਨਾਲ ਸਾਥ ਦੇ ਰਹੇ ਅਸੀਂ ਜਿੱਥੇ ਵੀ ਸਰਪੰਚ ਸਾਹਿਬ ਆਪਣੇ ਖੜ੍ਹੇ ਨਾਲ ਆ ਸਾਰੇ ਮੈਂਬਰਾਂ ਸਮੇਤ ਅਤੇ ਜੋ ਵੀ ਸਹੂਲਤਾਂ ਸਰਕਾਰ ਦੇ ਰਹੀ ਹੈ ਉਹ ਸਹੂਲਤਾਂ ਜ਼ਰੂਰ ਲਵਾਂਗੇ ਅਸੀਂ ਅਤੇ ਸਰਕਾਰ ਦਾ ਮੰਤਰੀ ਸਾਹਿਬ ਜੀਆਂ ਦਾ ਹੋਰ ਸਭ ਪੰਚਾਇਤ ਮੈਂਬਰ ਦਾ ਸਭ ਧੰਨਵਾਦ ਬਹੁਤ ਬਹੁਤ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਪਿੰਡ ਅੱਜ ਪਿੰਡ ਪੰਜਗਰੀਆਂ ਨਿੱਜਰਾਂ 'ਚ ਸਰਬਸੰਮਤੀ ਹੋਈ ਆ ਜੀ ਪੰਚਾਇਤ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਆ ਜੀ ਅਤੇ ਪਨਵੰਤੇ ਸੱਜਣਾਂ ਨੂੰ ਵੀ ਸਾਰੇ ਪਿੰਡ ਨਿਵਾਸੀਆਂ ਨੂੰ ਵੀ ਬੜਾ ਹੁੰਮਲਾ ਮਾਰਿਆ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਸਰਬਸੰਮਤੀ ਅਸੀਂ ਵੇਖੀ ਆ ਅਤੇ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਰਕਾਰ ਵੀ ਇਹ ਜਿਹੜੀ ਆ ਪਹਿਲੀ ਵਾਰੀ ਚਲੋ ਭਗਵੰਤ ਸਿੰਘ ਮਾਨ ਜੀ ਦੀ ਆਈ ਆ ਮੰਤਰੀ ਨੇ ਸਾਡੇ ਕੁਲਦੀਪ ਸਿੰਘ ਜੀ ਧਾਰੀਵਾਲ ਸਾਹਿਬ ਅਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵੀ ਇਹ ਸਰਕਾਰ ਦੇ ਵਿੱਚ ਪਹਿਲੀ ਵਾਰੀ ਬਹੁਤ ਜ਼ਿਆਦੀਆਂ ਸਰਬਸੰਮਤੀਆਂ ਵੇਖੀਆਂ ਨੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਤਾਂ ਹੋਰ ਸਰਕਾਰਾਂ 'ਤੇ ਇਲੈਕਸ਼ਨ ਹੈ ਕੋਈ ਵਿਰਲਾ ਟਾਵਾਂ ਕਿਤੇ ਪਿੰਡ ਸੁਣੀਦਾ ਵੀ ਸਰਬਸੰਮਤੀ ਹੋਈ ਆ ਇਸ ਵਾਰੀ ਤਾਂ ਰਿਕਾਰਡ ਟੁੱਟ ਗਿਆ ਸਰਬਸੰਮਤੀਆਂ ਦਾ ਚਲੋ ਲੋਕਾਂ ਨੂੰ ਬਹੁਤ ਵਧੀਆ ਉਪਰਾਲਾ ਕਰਨ ਡਏ ਆ ਅਤੇ ਸਾਰੇ ਪਿੰਡਾਂ ਨੂੰ ਨਗਰਾਂ ਨੂੰ ਮੈਂ ਇਹੋ ਹੀ ਆਹਨਾ ਵੀ ਈਰਖਾ ਛੱਡ ਕੇ ਸਰਬਸੰਮਤੀਆਂ ਕਰਨੀਆਂ ਚਾਹੀਦੀਆਂ ਜੋ ਸਰਕਾਰ ਤੋਂ ਫਾਇਦੇ ਆ ਉਹ ਲੈਣੇ ਚਾਹੀਦੇ ਇੱਕ ਤਾਂ 5 ਲੱਖ ਰੁਪਈਆ ਦੱਸਦੇ ਨੇ ਇੱਕ ਸਟੇਡੀਅਮ ਇੱਕ ਡਿਸਪੈਂਸਰੀ ਜਿਹੜੀ ਸਾਡੇ ਪਿੰਡ ਦੇ ਵਿੱਚ ਘਾਟਾਂ ਨੇ 2-3 ਚੀਜ਼ਾਂ ਦੀਆਂ ਇੱਕ ਪਾਣੀ ਦਾ ਸਾਡਾ ਨਿਕਾਸ ਇਹ ਚੀਜ਼ਾਂ ਦਾ ਹੋਣਾ ਚਾਹੀਦਾ ਜੀ ਅਤੇ ਵੈਸੇ ਤਾਂ ਚਲੋ ਸਾਡੇ ਪਿੰਡ ਦੇ ਵਿੱਚ ਵਿਕਾਸ ਗਲੀਆਂ ਨਾਲੀਆਂ ਦਾ ਤਾਂ 70 ਸਾਲ ਤੋਂ ਚੱਲਦਾ ਹੀ ਆਉਣ ਰਿਹਾ ਜੀ ਇਹ ਚੀਜ਼ਾਂ ਦੀ ਕੁਝ ਘਾਟ ਆ ਇਹ ਚੀਜ਼ਾਂ ਸਾਡੇ ਪਿੰਡ ਨੂੰ ਪਹਿਲ ਦੇ ਆਧਾਰ 'ਤੇ ਦੇਣੀਆਂ ਚਾਹੀਦੀਆਂ ਕਿਉਂਕਿ ਅਜਨਾਲੇ ਸ਼ਹਿਰ ਦੀ ਇਹ ਬੁੱਕਲ ਦੇ ਵਿੱਚ ਪਿੰਡ ਵੱਸਦਾ ਆ ਅੱਡਾ ਸਾਨੂੰ ਮਹਿਲ ਬੁਖਾਰੀ ਪੈਂਦਾ ਅਜੇ ਤੱਕ ਸਾਡਾ ਅੱਡਾ ਵੀ ਨਹੀਂ ਪੱਕਾ ਇਹ ਵੀ ਪੱਕਾ ਹੋਣਾ ਚਾਹੀਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਬੇ ਕੀ ਨਾਂ ਹੈ ਕਿਹੜਾ ਪਿੰਡ ਦੇ ਅੱਜ ਸਰਬਸੰਮਤੀ ਹੋਈ ਹੈ ਕੀ ਕਹਿਣਾ ਚਾਹੁੰਦੇ ਹਾਂਜੀ ਬੜਾ ਵਧੀਆ ਕੰਮ ਹੋਇਆ ਜੀ ਸਾਡੇ ਪਿੰਡ ਦਾ ਸਾਰੇ ਪਿੰਡ ਦੇ ਵਾਸੀਆਂ ਦਾ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਅਤੇ ਸਾਨੂੰ ਇਹਦੇ ਕਾਬਲ ਸਮਝਿਆ ਕਿ ਅਸੀਂ ਪਿੰਡ ਦਾ ਮਤਲਬ ਮੁੱਖ ਤੌਰ 'ਤੇ ਸਰਪੰਚ ਬਣ ਕੇ ਵਿਕਾਸ ਕਰਾਂਗੇ ਅਤੇ ਲੋਕਾਂ ਨੇ ਸਾਰਿਆਂ ਨੇ ਸਹਿਮਤੀ ਦਿੱਤੀ ਆ ਅਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਅਸੀਂ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਾਂਗੇ ਕੋਈ ਜਿਹੜੇ ਪਿੰਡ ਦੇ ਵਿਕਾਸ ਵਾਸਤੇ ਜਿੰਨਾ ਵੀ ਲੋਕਾਂ ਦਾ ਸਾਥ ਸਾਨੂੰ ਲੈਣਾ ਪਿਆ ਅਸੀਂ ਲਵਾਂਗੇ ਹਰ ਘਰ ਘਰ ਜਾ ਕੇ ਅਸੀਂ ਲੋਕਾਂ ਦਾ ਸਾਥ ਮੰਗਾਂਗੇ ਕਿ ਆਪਣੇ ਕਿਉਂਕਿ ਲੋਕਾਂ ਦੇ ਸਾਥ ਤੋਂ ਬਿਨਾਂ ਵਿਕਾਸ ਵੀ ਅਧੂਰਾ ਹੈ ਜੇ ਲੋਕਾਂ ਦਾ ਸਾਥ ਨਹੀਂ ਤਾਂ ਵਿਕਾਸ ਵੀ ਨਹੀਂ ਪਿੰਡ ਦਾ ਵਿਕਾਸ ਵੀ ਤਾਂ ਹੀ ਆ ਜੇ ਲੋਕਾਂ ਦਾ ਸਾਥ ਆ ਅਤੇ ਸਾਥ ਲੈਣ ਵਾਸਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਅਤੇ ਦਿੱਤਾ ਵੀ ਆ ਸਾਥ ਲੋਕਾਂ ਨੇ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਸਾਰਿਆਂ ਨੇ ਹਾਂਜੀ ਪੰਜਾਬ ਸਰਕਾਰ ਦਾ ਬੜਾ ਵਧੀਆ ਉਪਰਾਲਾ ਜੀ ਇਹ ਬਹੁਤ ਵਧੀਆ ਉਪਰਾਲਾ ਜਿਹਦੇ ਨਾਲ ਐਤਕੀ ਸਰਬਸੰਮਤੀਆਂ ਬੜੇ ਜ਼ੋਰਾਂ ਸ਼ੋਰਾਂ ਨਾਲ ਹੋ ਰਹੀਆਂ ਬੜੇ ਪਿੰਡਾਂ ਵਿੱਚ ਬਹੁਤ ਗਿਣਤੀ ਵਧੀ ਹੈ ਸਰਬਸੰਮਤੀ ਦੀ ਇਹ ਸਰਕਾਰ ਦੇ ਉਪਰਾਲੇ ਸਦਕਾ ਹੀ ਆ ਅਤੇ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੌਕੇ ਸਾਨੂੰ ਬਖਸ਼ੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਸਾਥ ਦੇਣਗੇ ਇਹ ਉਹਨਾਂ ਤੋਂ ਅਸੀਂ ਆਸ ਲੈ ਕੇ ਚੱਲਾਂਗੇ ਮੈਂ ਹਰਦੇਵ ਸਿੰਘ ਹੈ ਜੀ ਪਿੰਡ ਪੰਜਗਰੀਆਂ ਨਿੱਜਰਾਂ ਸੀਲ ਅਜਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਹੈ ਜੀ ਸਰਬਸੰਮਤੀ ਨਾਲ ਪਿੰਡ ਦੀ ਪੰਚਾਇਤ ਬਣੀ ਆ ਜੀ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜੀ ਜਿਹਨਾਂ ਸਾਡੇ 'ਤੇ ਯਕੀਨ ਕਰਕੇ ਸਾਨੂੰ ਮੈਂਬਰ ਸਰਪੰਚ ਬਣਾਤਾ ਜੀ ਅਸੀਂ ਜਿੰਨਾ ਵੱਧ ਤੋਂ ਵੱਧ ਪਿੰਡ ਦਾ ਵਿਕਾਸ ਕਰਾਂਗੇ ਪਿੰਡ ਵਾਸਤੇ ਜੋ ਵੀ ਕੰਮ ਹੋ ਸਕਦਾ ਵੱਧ ਤੋਂ ਵੱਧ ਕਰਾਂਗੇ ਜੀ ਜਿੰਨੀ ਮਿਹਾਈ ਸਾਡੇ ਕੋਲ ਹੋ ਸਕਿਆ ਵੱਧ ਤੋਂ ਵੱਧ ਅਸੀਂ ਆਪਣੇ ਧੰਦੇ ਹੀ ਨਾਲ ਕੰਮ ਕਰਾਂਗੇ ਸਰਕਾਰ ਦਾ ਬੜਾ ਵਧੀਆ ਜੀ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਜੀ ਸਰਕਾਰ ਦਾ ਬੜਾ ਵਧੀਆ ਸਹਿਯੋਗ ਹੈ ਜੀ ਸਰਕਾਰ ਦੇ ਸਹਿਯੋਗ ਨਾਲ ਹੀ ਸਾਰੇ ਕੰਮ ਹੋਣ ਡਿਆ ਜੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਜੀ ਬੜਾ ਵਧੀਆ ਕੀਤਾ ਪਿੰਡਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਪਿੰਡਾਂ ਨੂੰ ਪੀਲ ਆ ਵੀ ਰਲ ਮਿਲ ਕੇ ਸਾਰੇ ਇਕੱਠੇ ਰਹੋ ਅਤੇ ਆਪਾਂ ਰਲ ਮਿਲ ਕੇ ਸਾਰੇ ਜਣੇ ਵਿਕਾਸ ਕਰੀਏ ਆਪਾਂ ਮੈਂਬਰ ਨਹੀਂ ਸਾਰਾ ਪਿੰਡ ਹੀ ਸਰਪੰਚ ਆ ਸਾਰਾ ਪਿੰਡ ਹੀ ਮੈਂਬਰ ਆ ਆਪਾਂ ਰਲ ਮਿਲ ਕੇ ਸਾਰੇ ਆਪਾਂ ਰਲ ਕੇ ਸਾਰੇ ਇਕੱਠੇ ਇਕੱਠੇ ਹੋ ਕੇ ਕੰਮ ਕਰੀਏ ਜੋ ਵੀ ਕੰਮ ਕਰਨਾ ਆਪਾਂ ਰਲ ਮਿਲ ਕੇ ਬਹੁਤ ਵੱਡੀ ਕੰਮ ਹੋਣਗੇ ਜੀ ਅਤੇ ਆਪਾਂ ਰਲ ਮਿਲ ਕੇ ਕਰਾਂਗੇ ਇੱਥੇ